आप जी दे पावन पवित्र स्थान सचखंड श्री दरबार साहिब करतारपुर साहिब विखे धन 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 सतगुरु अपने दर्शन बहुत सोहने हो गए, बहुत खुले दर्शन हुए है। हाँ जी, सत श्री अकाल जी, की हाल चाल है। मैं मेरा नाम बब्बू पनेसर है, मेरे चैनल पर तुहाडा स्वागत है। तो असी रास्ते च हुण चले हैगे करतारपुर साहिब कोरीडोर दर्शन करन गुरद्वारा साहब के, तो उत्थे जाके तुहानू मिलदे आ। इत्थे ट्रैफिक ज़्यादा है, आवाज़ ज़्यादा आ रही है, तो सवेरे असी साजरे तुरे सी, मिलदे आ। हाँ जी, असी पहुँच गए हैं इस टाइम। तो रास्ते ना असल च रोड बहुत खराब सगा, इधरों ब्यास दे कोलों उत्थों टाइम बहुत लग्या, मतलब सानू तकरीबन 3 घंटे लगते हैं उत्थों, 3.25-3 घंटे, 4 घंटे तो बाद टाइम लग गया इत्थे पहुँचदे आ लई। तो उहदे करके ना लेट बहुत हो गया। रोड ना कंस्ट्रक्शन चल रही सी, राह दे विच काफ़ी रोड नवा बनेगा इहो चौड़ा, इस करके ज़्यादा प्रॉब्लम आई उसी। तो हुण असीं एंटर करन लगे हैं, पिछे आ बिल्डिंग मेरे, तो मैं असीं जिद्दां आना तो पहला भी चाहते से काफ़ी देर पहला, पर जिद्दां कहिंदे आ ना भी सबब ही नहीं बनिया, हुण सबब बनिया, हुण असीं इत्थे एंटर करते हैं, फिर तुहानू इस तों बाद दिखालदे आ किद्दां चलदा। लो जी, हुण चले हाँ उधरली साइड नूं, इत्थों अपने इंडियन इंडिया वाली साइड तो चले हाँ। इलैक्ट्रिक वहीकल है उहदे च, चल कर एंट्री। आ पाकिस्तान है, वो बस खड़ी है। लो जी, पाकिस्तान च असीं एंट्री हुण कर गए हाँ, पिछे तुसीं देखिया होना गेट, हुण बस सानूं वेट कर रही है, तो इस बस च असीं जाणा है। इस टाइम ना हुण असीं आ पाकिस्तान वाली साइड है आया, इत्थे वो जमा करते है ETA वगैरह, तो करोना की रिपोर्ट, पर साढ़े ना उधर इंडिया वाले पास चैकिंग बहुत है, फिर घट्टो घट भी 5-6 जगह चैक करते है जो तुसीं एंटर करते हैं ना, अपने जो गड्डी की भी चैकिंग होंदी है, उस तो बाद फिर थोड़े कोल ना कोई भी जिदा डायरी वगैरह इदा दिया चीज़ा पर्स च नहीं होनी चाहिए। मेरी तो एक्सट्रा बैटरी भी कढ़ा ली, उन्हें मैं एक्सट्रा बैटरी लेके आया कैमरे की, वो नहीं कढ़ा ली है। तो अपनी हो गई है हुण चैकिंग, हुण फीस जमा करानी है असी, जिहड़ी $20 है, मिलते हैं थोड़ा, मैं फीस जमा करा के ना फिर बस च फिर बैठना, फिर जाने गुरद्वारा साहब दर्शन कराने। अच्छा अच्छा, हाँ जी, मनी भी एक्सचेंज करा लिया, थोड़े जे कराए असी खाना पीना, या जो खरीदारी एड्डी को साडा करन दा मूड नहीं हैगा, तो $20 भी देते है। तो हुण असी इधर जाना है, इधर पता नहीं हुण इधर चैक होना ना, अपना अपना पासपोर्ट कढ़ लो, मेरे हाथ च है,
ਆ ਦੇਖ ਇੱਥੇ ਨਾ ਇਮੀਗ੍ਰੇਸ਼ਨ ਹੋ ਗਈ ਆ ਉੱਥੇ ਵਿੱਚ ਸਿਰਫ ਤੁਹਾਡਾ ਪਾਸਪੋਰਟ ਅਤੇ ਉਹ ਸਲਿੱਪ ਲੈਣੀ $20 ਵਾਲੀ ਅਤੇ ਹੁਣ ਗੱਡੀ ਇਸ ਵਿੱਚ ਫਿਰ ਦੁਬਾਰਾ ਬੈਠਣ ਲੱਗੀ ਉਸ ਗੱਡੀ 'ਚ ਸਾਨੂੰ ਪਾਕਿਸਤਾਨ ਇਮੀਗ੍ਰੇਸ਼ਨ ਹੋਣ ਤੋਂ ਬਾਅਦ ਨਾ ਇੱਕ ਆ ਕਾਰਡ ਮਿਲਿਆ ਆ ਇਹਦੇ ਦੂਜੀ ਸਾਈਡ 'ਤੇ ਉਰਦੂ 'ਚ ਕੀ ਲਿਖਿਆ ਮੈਂ ਉਰਦੂ ਥੋੜ੍ਹੀ ਜਾਣਦਾ ਹਾਂ ਬਰਾਏ ਮਿਹਰਬਾਨੀ ਸ਼ਨਾਖਤ ਕੇ ਲੀਏ ਇਸ ਪਾਸ ਕੋ ਪਹਿਨ ਕਰ ਰੱਖੇ ਅਤੇ ਹੁਣ ਅਸੀਂ ਗੁਰਦੁਆਰਾ ਸਾਈਡ ਵਾਲੇ ਇਹ ਪਾਸੇ ਨੂੰ ਜਾ ਰਹੇ ਹਾਂ ਪਾਕਿਸਤਾਨ ਹੈ ਇਹ ਬਿਲਕੁਲ ਅਤੇ ਆਹ ਰਾਵੀ ਦਰਿਆ ਹੈ ਇਹ ਰਾਵੀ ਦਰਿਆ ਹੈ ਬਿਲਕੁਲ ਬਾਰਡਰ ਦੇ ਨਾਲ ਨਾਲ ਇਹ ਵਗਦਾ ਹੈ ਉਹ ਸਾਹਮਣੇ ਗੁਰਦੁਆਰਾ ਸਾਹਿਬ ਨਜ਼ਰ ਆ ਰਿਹਾ ਹੈ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੂਰੋਂ ਹੀ ਨਜ਼ਰ ਆ ਰਹੀ ਹੈ ਲਓ ਜੀ ਪਹੁੰਚ ਚੁੱਕੇ ਹਾਂ ਲਓ ਜੀ ਜਦੋਂ ਨਾ ਅਸੀਂ ਇੱਥੇ ਐਂਟਰ ਕਰਦੇ ਹਾਂ ਪਹਿਲਾਂ ਸੱਜੀ ਸਾਈਡ ਜੋੜਾ ਘਰ ਹੈ ਉੱਥੇ ਜੋੜੇ ਤੁਸੀਂ ਉਤਾਰ ਕੇ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹਾਂ ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ ਦਿਖ ਰਿਹਾ ਬਹੁਤ ਸੋਹਣਾ ਦਿਖ ਰਿਹਾ ਹੈ ਜੀ ਅਤੇ ਇਹ ਬਹੁਤ ਵਧੀਆ ਉਪਰਾਲਾ ਕੀਤਾ ਹੈ ਅਤੇ ਪਹਿਲਾਂ ਮੈਂ ਹੁਣ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੂੰਗਾ ਵਾਹਿਗੁਰੂ ਅਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਵੀ ਥੋੜ੍ਹਾ ਬਹੁਤਾ ਮੈਂ ਜਾਣੂ ਕਰਾਊਂਗਾ ਅਤੇ ਜ਼ਿਆਦਾ ਨਹੀਂ ਲੰਬਾ ਵੀਡੀਓ ਲੰਬੀ ਹੋ ਜਾਣੀ ਮੇਰੇ ਕੋਲ ਬੈਟਰੀ ਵੀ ਇੱਕੋ ਹੀ ਆ ਕੈਮਰੇ ਦੀ ਬੈਟਰੀ ਨਹੀਂ ਅਲਾਓ ਨਹੀਂ ਕੀਤੀ ਤੁਹਾਨੂੰ ਦੱਸਿਆ ਸੀਗਾ ਨਾ ਵੀ ਐਕਸਟਰਾ ਬੈਟਰੀਜ ਅਲਾਓ ਨਹੀਂ ਕੀਤੀਆਂ ਇਹ ਗੁਰਦੁਆਰਾ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਯਾਦਗਾਰ ਦੇ ਰੂਪ ਦੇ ਵਿੱਚ ਸੁਸ਼ੋਭਿਤ ਹੈ ਇਸ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਪਟਿਆਲਾ ਦੇ ਮਹਾਰਾਜਾ ਭੁਪਿੰਦਰ ਸਿੰਘ ਵੱਲੋਂ ਕਰਵਾਈ ਗਈ ਸੀ ਗੁਰੂ ਨਾਨਕ ਦੇਵ ਜੀ ਨੇ ਆਪਣੀਆਂ ਚਾਰੇ ਉਦਾਸੀਆਂ ਤੋਂ ਬਾਅਦ ਨਾ ਇਸ ਅਸਥਾਨ 'ਤੇ ਆਏ ਸੀ ਅਤੇ ਇੱਥੇ ਉਹਨੇ ਇੱਕ ਨਗਰ ਵਸਾਇਆ ਸੀ ਕਰਤਾਰਪੁਰ ਸਾਹਿਬ ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਵਿਖੇ ਧੰਨ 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 ਸਤਿਗੁਰੂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਤੇ ਜਦੋਂ ਜੋਤੀ ਜੋਤ ਸਮਾਏ ਤਾਂ ਇੱਥੇ ਜਿਹੜੇ ਮੁਸਲਿਮ ਸੀਗੇ ਉਹ ਕਹਿੰਦੇ ਸੀ ਅਸੀਂ ਦਫਨਾਉਣਾ ਹੈ ਅਤੇ ਜਿਹੜੇ ਹਿੰਦੂ ਸੀ ਉਹ ਕਹਿੰਦੇ ਵੀ ਅਸੀਂ ਅਗਨ ਭੇਟ ਕਰਨਾ ਹੈ ਪਰ ਜਦੋਂ ਚਾਦਰ ਚੱਕੀ ਤਾਂ ਕਹਿੰਦੇ ਉੱਥੇ ਸਿਰਫ ਫੁੱਲ ਸੀਗੇ ਅਤੇ ਜਿਹੜੇ ਮੁਸਲਿਮ ਧਰਮ ਵਾਲੇ ਹੈ ਉਹਨੀ ਫੁੱਲਾਂ ਨੂੰ ਦਫਨਾ ਦਿੱਤਾ ਅਤੇ ਹਿੰਦੂ ਧਰਮ ਵਾਲਿਆਂ ਨੇ ਅਤੇ ਉਹਨੀ ਸਮਾਧ ਬਣਾਤੀ ਹੈ ਮੈਂ ਤੁਹਾਨੂੰ ਸਮਾਧ ਵੀ ਦਿਖਾਵਾਂਗਾ ਅਤੇ ਮਜ਼ਾਰ ਵੀ ਦਿਖਾਵਾਂਗਾ ਸੋ ਇਹ ਸਮਾਧ ਹੈ ਜੀ ਜਿਹੜੀ ਤੁਹਾਨੂੰ ਮੈਂ ਪਹਿਲਾਂ ਦੱਸੀ ਸੀਗੀ ਇਹ ਮਜ਼ਾਰ ਹੈ ਗੁਰੂ ਨਾਨਕ ਦੇਵ ਜੀ ਦੀ ਦਰਸ਼ਨ ਬਹੁਤ ਵਧੀਆ ਹੋ ਗਏ ਗੁਰਦੁਆਰਾ ਸਾਹਿਬ ਦੇ ਅਤੇ ਜਦੋਂ ਆਏ ਅਸੀਂ ਅਰਦਾਸ ਹੁੰਦੀ ਸੀ ਇਹ ਖੂਹ ਹੈ ਜੀ ਗੁਰੂ ਨਾਨਕ ਦੇਵ ਜੀ ਦੇ ਟਾਈਮ ਦਾ ਮੈਂ ਤਾਂ ਅੱਜ ਵੀ ਬਣਾਇਆ
ਅਸੀਂ ਇੱਧਰ ਪਿੱਛੇ ਬਿਲਕੁਲ ਪਿੱਛੇ ਨਿਸ਼ਾਨ ਸਾਹਿਬ ਬਣਾਇਆ ਹੋਇਆ ਆ ਪਾਰਕ ਦੇ ਵਿੱਚ, ਅਤੇ ਮੈਂ ਤੁਹਾਨੂੰ ਉਹ ਵੀ ਦਿਖਾ ਲਦਾ ਵੀਡੀਓ। ਅਤੇ ਇੱਕ ਆ ਸਾਹਮਣੇ ਸ਼੍ਰੀ ਸਾਹਿਬ ਬਣਾਇਆ ਹੋਇਆ, ਇਹਦੇ 'ਤੇ ਲਿਖਿਆ ਹੋਇਆ ਵੀ ਇਹਦੀ ਅੱਛਾ ਇੱਥੇ ਖੇਤੀ ਕਰਦੇ ਸੀਗੇ, ਠੀਕ ਹੈ। ਅਤੇ ਇੱਕ ਆ ਸ਼੍ਰੀ ਸਾਹਿਬ ਬਣਾਇਆ ਹੋਇਆ ਆ, ਇਸ ਦੇ ਉੱਤੇ ਲਿਖਿਆ ਹੋਇਆ ਵੀ ਇਨੋਗਰੇਸ਼ਨ ਇਮਰਾਨ ਖਾਨ ਦੁਆਰਾ ਕੀਤੀ ਗਈ ਹੈ। ਅਸਲ ਦੇ ਵਿੱਚ ਹੋਇਆ ਵੀ ਇੱਦਾਂ ਹੀ ਹੈ, ਇਹੋ ਇਮਰਾਨ ਖਾਨ ਅਤੇ ਜਿਹੜਾ ਨਵਜੋਤ ਸਿੰਘ ਸਿੱਧੂ ਉਹਨਾਂ ਦਾ ਅਹਿਮ ਰੋਲ ਸੀਗਾ। ਵੈਸੇ ਦੋਨਾਂ ਇੰਡੀਅਨ ਗੌਰਮੈਂਟਸ ਅਤੇ ਪਾਕਿਸਤਾਨ ਗੌਰਮੈਂਟ ਦੇ ਸਹਿਯੋਗ ਨਾਲ ਇਹ ਮੁਮਕਿਨ ਹੋਇਆ ਹੈ। ਅਤੇ ਇੱਥੇ ਹਜੇ ਧੁੱਪ ਥੋੜ੍ਹੀ ਤਿੱਖੀ ਹੈ, ਤਿੱਖੀ ਧੁੱਪ ਹੋਣ ਕਰਕੇ ਨਾ ਫੋਟੋ ਨਹੀਂ ਖਿੱਚ ਰਹੇ, ਅੱਖਾਂ ਨਹੀਂ ਖੁੱਲ ਰਹੀਆਂ, ਦੇਖਦੇ ਹਾਂ ਬਾਅਦ ਵਿੱਚ ਕਰਦੇ ਹਾਂ। ਇਹ ਮੈਂ ਮੜ ਜਿਆ ਨਾ ਉਹ ਤੁਹਾਨੂੰ ਵੀਡੀਓ ਦਿਖਾ ਦੇਵਾਂ, ਮੇਰੇ ਇਸ ਕੈਮਰੇ 'ਚ ਵੀ ਨਾ ਸਾਫ਼ ਮੈਨੂੰ ਲੱਗਦਾ ਆ ਨਹੀਂ ਰਿਹਾ ਪਾਰਕ। ਮੈਂ ਨਾ ਆਈਫੋਨ ਨਾਲ ਥੋੜ੍ਹੀ ਜਿਹੀ ਬਣਾਉਣਾ ਆ, ਉਹ ਨਾ ਫਿਰ ਵਧੀਆ ਆ ਜਾਏਗਾ। ਇਸ ਵੀਡੀਓ 'ਚ ਆ ਰਿਹਾ ਹੈ ਪੂਰਾ ਨਿਸ਼ਾਨ ਸਾਹਿਬ ਧੁੱਪ ਦੇ ਵਿੱਚ ਵੀ, ਕਿਉਂਕਿ ਉਹ ਕੈਮਰੇ ਦਾ ਫਰਕ ਹੁੰਦਾ ਆ ਥੋੜ੍ਹਾ ਬਹੁਤਾ। ਅਤੇ ਆਹ ਦੇਖੋ ਹੁਣ ਬਹੁਤ ਸੋਹਣੀ ਆ ਰਹੀ ਹੈ ਇੱਥੇ ਤਸਵੀਰ। ਬਹੁਤ ਸੋਹਣੀ ਦਿਖ ਰਹੀ ਹੈ, ਖਿੱਚਿਆ ਫੋਟੋ ਤੁਹਾਡੀ, ਇੱਥੇ ਆ ਜਾਣੀ ਹੈ। ਚੰਗਾ ਵਿਵਹਾਰ ਕਰਨਾ, ਇੱਥੇ ਮਾੜਾ ਨਹੀਂ। ਜਿੱਥੇ ਉਹ ਵੇਚਣ ਵਾਸਤੇ ਖੜਦੇ ਆ ਉੱਥੇ ਪਹਿਲਾਂ ਕੋਈ ਵੇਚਣ ਵਾਸਤੇ ਖੜਾ, ਬੱਚੇ ਨੂੰ ਕੌਣ ਵੇਚਣ ਦਿੰਦਾ ਹੈ। ਇੱਧਰ ਜਾ ਰਹੇ ਹਾਂ ਜਿੱਧਰ ਲਿਖਿਆ ਹੋਇਆ ਕਰਤਾਰਪੁਰ ਕਰਤਾ ਬਸੇ ਸੰਤਨ ਕੇ ਪਾਸ। ਸਵੇਰ ਦੇ ਆਇਓ ਸੀ ਨਾ, ਹੁਣ ਕਿੰਨਾ ਟਾਈਮ ਹੋਇਆ ਤੁਹਾਨੂੰ? ਹੈਂ ਪੌਣੇ 12 ਹੋ ਗਏ। ਇਸ ਸਾਈਡ ਚੱਲਦੇ ਹਾਂ ਕਿ ਇਹ ਦੇਖਦੇ ਹਾਂ ਵੀ ਇੱਧਰ ਕੀ ਹੈ। ਅਸੀਂ ਉੱਧਰਲੀ ਸਾਈਡ ਤਾਂ ਦੇਖਿਆ ਸੀ ਸਭ ਕੁਛ। ਲੰਗਰ ਹਾਲ ਨਾ ਇਸ ਸਾਈਡ ਹੈ, ਅਤੇ ਹੁਣ ਅਸੀਂ ਲੰਗਰ ਛਕਾਂਗੇ। ਅਸੀਂ ਸਵੇਰੇ ਥੋੜ੍ਹਾ ਹਲਕਾ ਫੁਲਕਾ ਹੀ ਛਕਿਆ ਸੀ, ਬਹੁਤਾ ਜ਼ਿਆਦਾ ਨਹੀਂ ਸੀ ਬ੍ਰੇਕਫਾਸਟ ਕੀਤਾ, ਕਿਉਂਕਿ ਸਵੇਰੇ ਸਾਜਰੇ ਦੇ ਤੁਰੇ ਹੋਏ ਸੀ। ਚੱਕੂ ਜੀ ਹਾਂ, ਮੇਰੇ ਲੈ ਜਾਓ ਥਾਲੀ। ਲੰਗਰ ਹਾਲ 'ਚ ਅਸੀਂ ਆ ਗਏ ਹਾਂ, ਇੱਥੇ ਸਫਾਈ ਬਹੁਤ ਹੈ। ਜੋ ਆਪਾਂ ਸੋਚਦੇ ਹਾਂ ਨਾ ਕਿ ਸਫਾਈ ਹੋਣੀ ਚਾਹੀਦੀ ਹੈ, ਬਹੁਤ ਵਧੀਆ ਸਫਾਈ ਹੈ, ਬਹੁਤ ਸੋਹਣਾ ਚਮਕਦਾ ਹੈ ਬਿਲਕੁਲ ਲੰਗਰ ਹਾਲ। ਇਹ ਲੰਗਰ ਹਾਲ ਤਾਂ ਤੁਹਾਨੂੰ ਦਿਖਾਇਆ, ਅਤੇ ਹੁਣ ਤੁਹਾਨੂੰ ਰਸੋਈ ਦਿਖਾਉਣੀ ਹੈ ਜੀ। ਰਸੋਈ ਬੜੀ ਸਾਫ਼ ਸੁਥਰੀ ਰਸੋਈ ਹੈ ਬਿਲਕੁਲ। ਇੱਧਰ ਜਿਹੜੇ ਬਰਤਨ ਸਾਫ਼ ਕੀਤੇ ਜਾਂਦੇ ਆ, ਇਹ ਵੀ ਮੈਂ ਤੁਹਾਨੂੰ ਮਾੜਾ ਜਿਹਾ ਅੰਦਰੋਂ ਦਿਖਾਉਣਾ ਹੈ। ਅਤੇ ਤੁਸੀਂ ਲੰਗਰ ਹਾਲ ਦੇ ਵਿੱਚ ਸੇਵਾ ਵੀ ਕਰ ਸਕਦੇ ਹੋ, ਸਾਡੇ ਘਰ 'ਤੇ ਤਾਂ ਕਰਨ ਲੱਗੇ ਆ ਸੇਵਾ, ਪ੍ਰਸ਼ਾਦੇ ਬਣਾਉਣ ਦੀ ਸੇਵਾ ਇੱਥੇ ਤੁਸੀਂ ਕਰ ਸਕਦੇ ਹੋ, ਕੋਈ ਐਡੀ ਚੱਕਰ ਨਹੀਂ। ਲੰਗਰ ਛਕ ਲਿਆ, ਲੰਗਰ ਬਹੁਤ ਵਧੀਆ, ਮਤਲਬ ਵਰਤਾਉਣ ਦਾ ਢੰਗ ਅਤੇ ਸਫਾਈ ਬਹੁਤ ਵਧੀਆ, ਮਤਲਬ ਮਨ ਖੁਸ਼ ਹੋ ਗਿਆ ਦੇਖ ਕੇ। ਅਤੇ ਹੁਣ ਅਸੀਂ ਇਸ ਸਾਈਡ ਨੂੰ ਜਾ ਰਹੇ ਹਾਂ ਲੰਗਰ ਹਾਲ ਦੇ ਬਿਲਕੁਲ ਨਾਲ ਹੀ ਨਾ, ਇਹ ਪਤਾ ਨਹੀਂ ਦੁਕਾਨਾਂ ਹੀ ਆ ਇੱਧਰ, ਅਤੇ ਆ ਪਾਰਕ ਜੀ ਬਣੀ ਹੋਈ ਹੈ। ਆਹੋ ਬੈਠ ਸਕਦੇ ਹਾਂ, ਪਾਰਕ ਬਣੀ ਹੋਈ ਹੈ ਅਤੇ ਇੱਧਰ ਅਸੀਂ ਜਾ ਰਹੇ ਹਾਂ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਣ ਰਹੀ ਹੈ, ਕਿੱਧਰ ਇੱਧਰ ਕੀ ਹੈ?
मार्केट इधर है ना, पैदल को चुभता था नहीं? नहीं नहीं ठीक है, जा रहा है, पक्का ही जाता, इधर ही जाता। ठीक है जी। ये साढ़े ना गढ़शंकर तो आए हुए है, पंजाब एंड सिंध बैंक से काम करते, तो उन्हें मैंने पछाण लिया उस टाइम अंदर, तो हम इधर मार्केट ही है, हम मार्केट वाले देख आने जाके की है मार्केट च। तो आ है जी बाजार, सत श्रीकाल जी। इत्थे हैगे जुत्तियां दियां दुकानां, खाण पीण दियां है, ते कपड़े दियां है। कपड़े दा ही है ज्यादा। आहो हाँ, छोटी जी मार्केट है, ज्यादा बड़ी नहीं हैगी, कुछ खाण पीण दा है या कपड़े दा है। ला ला डबल रिंग है ये, आपको पीछे मिला होगा सिंगल रिंग पेंट वाला, पाकिस्तानी पीतल का बनया है प्योर। उस तो बाद की चैन होंगे ने लिखा हुआ दरबार साहब करतारपुर पाकिस्तान उर्दू चीनीश गुरु कुछ हाफ मून घूमता भी है। आ चीज़ देखो, यह चीज़ देखो, यह भी एंटीक के ऑक्सीडाइज ज्वेलरी अब खाली नहीं होंगी है। एक पेयर है पाकिस्तानी 600 है, इंडियन 240। और ये देखिए भी ना यूट्यूब पे टेस्ट कर लो भी जी, टेस्ट कर लो भी जी। है खाना नहीं, आलू बड़ी बढ़िया सुखा खानी भी ठीक है बता तो और जिन्ने ਤੁਹਾਡੇ ਜੂ ਟੋਡੇ ਵਰਗਾ ਅਜੀ ਤੁਹਾਡਾ ਕੋਈ ਟੋਡਾ ਕਹਿੰਦਾ ਕੋਈ ਮਿਲ ਕੇ ਕਹਿੰਦਾ ਟੋਡਾ ਕਹਿੰਦੇ ਨੂੰ ਟੋਡਾ ਹੀ ਹੈ ਨਾ ਅਜੀ ਟੋਡਾ ਹੈ ਪਰ ਫਰਕ ਹੈ ਥੋੜਾ ਜਿਹਾ ਤੁਹਾਡਾ ਕੋਲ ਕੋ ਪੂਰੇ ਦਾ ਮੈਂ ਖਾਦਾ ਵੀ ਹੈਗਾ ਬੜਾ ਅਸਾ ਪਹਿਲੇ ਵੀ ਖਾਦਾ ਸੀ ਸਾਹਮਣੇ ਸ਼ਾਹ ਤੇ ਸੱਜ ਦੇ ਵਿੱਚ ਖਾਦੇ ਆਖ ਚੀਜ਼ ਹੈ ਇਹਨੂੰ ਕਹਿੰਦੇ ਉਹ ਇਹਨੂੰ ਅਸੀਂ ਕਹਿੰਦੇ ਆ ਕੜੇ ਪਤੀਸਾ ਤੁਸੀਂ ਇਹਨੂੰ ਸੋਨ ਵੜਾ ਕਹਿੰਦੇ ਕੋ ਸੋਨ ਪਾਪੜੀ ਕਹਿੰਦਾ ਸੋਨ ਪਾਪੜੀ ਸੋਨ ਪਾਪੜੀ ਸੋਨ ਪਾਪੜੀ ਹੋਰ ਕੁਝ ਵੀ ਕਹਿੰਦੇ ਵੀ ਫਿਰ ਇੱਕ ਡੱਬਾ 320 ਰੁਪਏ ਦਾ ਹੈ ਇੰਡੀਅਨ ਪਾਕਿਸਤਾਨੀ 800 ਰੁਪਏ ਦਾ बस सौ वाली कोई चीज है नहीं सर। नहीं हाँ जी वीर जी आ जाओ, बढ़िया सौ दी आंदी नहीं सौ वाली कोई चीज। हाँ जी वीर जी आ जाओ, टेस्ट कर लो ना लेना यूट्यूब ले ना। हेलो बाजी और किने करने हैं, तीनों करते हैं कि किने होते हैं पाकिस्तानी 250 रुपये हो गया। हाँ जी नहीं आया 250 नहीं हो गया, एक अंजीरा ला एक 26 रुपये हो गया देख ले। हाँ जी हाँ जी जी वीर जी घट ना ले ली नहीं घट नहीं लेना है। हाँ 20 रुपए का नोट नहीं, अच्छा नहीं 100 रुपए मैं अपने वाला साहब लगे पड़ी है अपने अपने भी लगते हैं उर्दू में लिखा था। हां देखो 5 वाला हेलो हां जी हो रहा हुआ है वो काजू साहब का नहीं है टेस्ट करो जी। बाजी ठीक है पूरा ठीक है चलो फिर अपना हो गया। चलो जी हो गई शॉपिंग, चलो मोर तुम्हारे को लो जी मार्केट का काम तो तकरीबन असी मुकाता, जिहड़ी कोई छोटी मोटी शॉपिंग करनी सी वो कर ली है, तो रेट तकरीबन सेम ही है इंडिया और पाकिस्तान के, बहुता फर्क नहीं है। एक चीज़ ना मैं इतने हम देखी है, जब ना मार्केट आए पास उत्थे पौना एक होगा, जब हम इतने आप दरबार साहब इतने आए हैं तो गुरद्वारा साहब के कोल हूँ सवा एक हो गया, मतलब अद्धे घंटे का फर्क पै गया एकदम ही। ये सिर्फ पहला पाकिस्तानी टाइम सेगा, हूँ इंडियन टाइम आ गया है। इतने रेंज भी आ गई है, उत्थे रेंज है नहीं सी, उत्थे रेंज नहीं आती सी, इतने थोड़ी रेंज हैगी है। हुण असी हैगे चले सरोवर वाली साइड, क्योंकि पहला सानू हजे पता नहीं लगे, अपन पूछया भी कि बिल्कुल गुरद्वारा साइड के लैफ्ट वाली साइड पर ना जो असी आने हैं तो सरोवर है,
ਅਸੀਂ ਹੁਣ ਨਾ ਬੈਠੇ ਹਾਂ ਗੁਰਦੁਆਰਾ ਸਾਹਿਬ ਦੇ ਕੋਲ ਥੱਲੇ ਥੱਕ ਗਏ ਸੀ ਕਾਫੀ ਪੈਦਲ ਚੱਲਦੇ ਚੱਲਦੇ ਫਿਰ ਬੈਠ ਕੇ ਅਸੀਂ ਥੋੜ੍ਹੀ ਦੇਰ ਤੋਂ ਬਾਅਦ ਫਿਰ ਹੁਣ ਜਾਣਾ ਹੈ ਅਸੀਂ ਵਾਪਸ ਕਾਫੀ ਸੰਗਤ ਇੱਥੇ ਬੈਠੀ ਹੈ ਹੁਣ ਸਾਡੀ ਤਕਰੀਬਨ ਵਾਪਸੀ ਹੈ ਅਤੇ ਦਰਸ਼ਨ ਬਹੁਤ ਸੋਹਣੇ ਹੋ ਗਏ ਬਹੁਤ ਖੁੱਲ੍ਹੇ ਦਰਸ਼ਨ ਹੋਏ ਹੈ ਇਸ ਟਾਈਮ ਟਾਈਮ ਦੇਖਦਾ ਮੈਂ ਕਿੰਨਾ ਹੋਇਆ ਆਪਾਂ 9 ਵਜੇ ਦੇ ਉੱਥੇ ਆਏ ਸੀਗੇ ਇਸ ਟਾਈਮ 2 ਵਜ ਗਏ ਆ ਤਕਰੀਬਨ 1.5 ਘੰਟਾ ਤਾਂ ਜਿਹੜੀ ਕਾਗਜ਼ੀ ਕਾਰਵਾਈ ਹੋਣ ਨੂੰ ਲੱਗ ਗਿਆ ਸਿਕਿਉਰਿਟੀ ਚੈੱਕ ਹੋਇਆ ਇੱਧਰ ਦੁਆਰਾ ਇਮੀਗ੍ਰੇਸ਼ਨ ਹੋਈ ਆਉਂਦੇ ਆਉਂਦਿਆਂ ਨੂੰ ਅਤੇ ਸਮਝ ਲਓ 10:30 ਦੇ ਆਇਓ ਹੈ ਅਤੇ 2 ਵਜੇ ਤੱਕ ਐਨ ਖੁੱਲ੍ਹਾ ਟਾਈਮ ਖੁੱਲ੍ਹਾ ਆਰਾਮ ਨਾਲ ਅਤੇ ਦਰਸ਼ਨ ਬਹੁਤ ਵਧੀਆ ਹੋਏ ਆ ਬਾਕੀ ਮਿਲਦੇ ਹਾਂ ਅਗਲੀ ਕਿਸੇ ਵੀਡੀਓ 'ਚ ਅਤੇ ਹੁਣ ਅਸੀਂ ਉੱਥੇ ਵੇਟਿੰਗ ਹਾਲ ਦੇ ਵਿੱਚ ਬੱਸ ਦੀ ਉਡੀਕ ਕਰਾਂਗੇ ਬੱਸ ਤੋਂ ਬਾਅਦ ਫਿਰ ਹੁਣ ਆਪਾਂ ਵਾਪਸੀ ਪਾਰਕਿੰਗ 'ਚੋਂ ਗੱਡੀ ਲੈ ਕੇ ਘਰ ਦੀ ਵਾਪਸੀ ਕਰਨੀ ਹੈ ਅਤੇ ਬਹੁਤ ਆਨੰਦ ਆਇਆ ਦਰਸ਼ਨ ਕਰਕੇ ਫਸਟ ਟਾਈਮ ਮੈਂ ਆਇਆ ਹਾਂ ਇੱਥੇ ਸੰਗਤ ਸਾਰੀ ਹੁਣ ਚੱਲੀ ਹੈਗੀ ਦੁਬਾਰਾ ਫਿਰ ਇੰਡੀਅਨ ਸਾਈਡ ਤੋਂ ਨੂੰ